साहब कुछ कहना चाहते हैं। स्पीकर साहब ये थानू नकली स्पीकर कहते ने, जेडे पहला नकली मुख्यमंत्री ना काम करते रहे। कैप्टन अमरिंदर सिंह नकली मुख्यमंत्री सी, बीजेपी का बंदा सी, उन्होंने नाल ये मंत्री रहे ते अज इत्थे मुर्दाबाद ते उतरे आए। मैं इन्हू कहना चाहना कांग्रेस आई लिखते होंगे सी, पहला कांग्रेस आई, हुण कांग्रेस दे विच ब्रैकेट दे विच बीजेपी लिख लिया करने, कांग्रेस बीजेपी। वो बाहर बैठे है कदे बत्रा सिनमे मूहरे लाउंदे आ, कदे किते लाउंदे आ, उस विधानसभा जाओ, उत्थे उस विधानसभा चले जाओ। तुसीं हाउस दा टाइम खराब ना करो। लोकां दे बहुत वड्डे वड्डे मुद्दे डिस्कस होने ने, इत्थों कानून बनने ने, वो कानून बन के लोकां दे चुल्ल्यां दी अग बचनी है। थैंक यू। मैं ट्रेजरी बेंचेस नूं सारे माणयोग मैंबर साहिबां नूं बेनती करदा कि हाउस का समा 3:30 बजे तक है, जे पंजाब दे किसे मुद्दे ते डिस्कशन करनी है तो बैठ जाओ, अगर नहीं डिस्कशन करनी तुसीं बैठो। अमन जी कुछ कहना चाहो। स्पीकर साहब इस तरह के जदों यह सरकार बनी ते प्रताप सिंह बाजवा जी नूं लीडर ऑफ ऑपोजिशन बनाया ते पंजाब दे लोकां ने सोचा कि शायद कोई, क्योंकि इन्ने तजर्बे वाला बंदा जो लीडर ऑफ ऑपोजिशन बन रहा है ते शायद कोई सेंसिबल गल, कोई अकलमंदी वाली गल इस हाउस दे विच करनगे। पर मैनू लगदा मैं ऑपोजिशन की जिम्मेवारी सब तो वड्डी हुंदी है, पंजाब दियां समस्यावां दा हल करन लई विधानसभा बड़े भरे मन। मैं गल करदा कि तुसी 3 करोड़ पंजाबियां दा विश्वासघात कर रहे हो जिन्हां ने आपां नूं इत्थे भेजिया। स्पीकर साहब मैं सारे माणयोग जदों मैंबर साहबां नूं बेनती करदा कि अपनी अपनी सीट ते जाण, अपनी अपनी सीट ते जाण, अपनी अपनी सीट ते चलो। स्पीकर साहब जो कुछ भी चेयर दी आज्ञा तो बिना बोलिया गया है जो रिकॉर्ड ना किया जाए, सारे मैंबर साहबां नूं बेनती करदा प्रताप सिंह बाजवा जी लीडर ऑफ ऑपोजिशन अपनी सीट ते जाओ। ते उदों उम्मीद ए सीगी भी शायद कोई, क्योंकि बहुत तजर्बा इन्हों का पार्लियामेंट दा विधानसभा दा, शायद कोई बाजवा साहब दी अगुवाई दे विच कांग्रेस वाले कोई शायद अकल वाली गल, कोई पंजाब दे कम दी गल, कोई लोकां दे दुखां दर्दां दी गल बाजवा साहब ते इन्हां दी टीम कर लूगी। पर मैं समझदा कि जिहो जिहा पार्लियामेंट्री प्रोसीडिंग दा, पार्लियामेंट्री प्रोटोकॉल दा ते इस चेयर दा मैं समझदा कि यह धब्बा लाउण लगे ने, यह दाग लाउण लगे ने, इस तो मंदभागा होर हो नहीं सकदा हैगा। सर अज 3:30 घंटे हजे पए ने अज पंजाब दे लोकां दे मुद्दे मसले डिस्कस करन दे लई, साडे च कोई कमी है? भगवंत मान जी दी 6 महीने दी अगवाई दे विच कोई कमी है? सानू दसो, असीं सुन के उहनू हल करन दे लई तैयार आ। पर इन्हां तो हजम इह गल नहीं हो रही हैगी कि जिहड़े 70 सालां च इन्हां ने पंजाब दे विच कंडे बीजे ने ਉਹਨੂੰ ਭਗਵੰਤ ਮਾਨ ਜੀ ਦੀ ਸਰਕਾਰ 6 ਮਹੀਨਿਆਂ ਦੇ ਵਿੱਚ ਚੁਗਣ ਦੇ ਵਿੱਚ ਕਾਮਯਾਬ ਕਿਵੇਂ ਹੋ ਗਈ? ਇਹਨਾਂ ਤੋਂ ਇਹ ਹਜਮ ਨਹੀਂ ਹੋ ਰਿਹਾ ਹੈਗਾ। ਅੱਜ ਸਰ ਕਮਾਲ ਦੀ ਗੱਲ ਤਾਂ ਇਹ ਹੈ ਇਹਨਾਂ ਕੋਲ ਮੁੱਦਾ ਕੋਈ ਹੈ ਨਹੀਂਗਾ, ਇਸ਼ੂ ਇਹਨਾਂ ਕੋਲੇ ਕੋਈ ਹੈ ਨਹੀਂਗਾ। ਸਰ ਤੁਹਾਡੀ ਕਦੇ ਫਰਜ਼ੀ ਸਪੀਕਰ ਕਹਿੰਦੇ ਨੇ, ਕਦੇ ਨਕਲੀ ਸਪੀਕਰ ਕਹਿੰਦੇ ਨੇ। ਸਰ ਇਹਨਾਂ ਨੂੰ ਆਪਦੀ ਅਸਲੀ ਤਾਕਤ ਦਿਖਾਓ ਮਾੜੀ ਮੋਟੀ, ਇਹ ਤਾਂ ਦਿਮਾਗ ਦਰੁਸਤ ਹੋਊਗਾ ਜੀ ਇਹਨਾਂ ਦਾ, ਕੋਈ ਤਰੀਕਾ ਥੋੜੋ ਬਣਦਾ ਸਰ ਇਹ ਕਿ ਹਾਊਸ ਦੇ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾਣ, ਆਹ ਡਰਾਮੇਬਾਜ਼ੀ ਕਰਨ ਦੇ ਲਈ, ਆਹ ਲੋਕਤੰਤਰ ਦਾ ਮਜ਼ਾਕ ਉਡਾਉਣ ਦੇ ਲਈ ਇਹਨਾਂ ਦੇ ਲੋਕਾਂ ਨੇ, ਇਹਨਾਂ ਦੇ ਹਲਕੇ ਦੇ ਲੋਕਾਂ ਨੇ ਇੱਥੇ ਚੁਣ ਕੇ ਭੇਜਿਆ। 3 ਦਿਨ ਹੋ ਗਏ ਸਾਨੂੰ ਕਹਿੰਦੇ ਨੂੰ, 3 ਦਿਨ ਨਾ ਕੋਈ ਇਹਨਾਂ 18 ਮੂਰਤੀਆਂ ਵੱਲੋਂ ਨਾ ਕੋਈ ਸਵਾਲ ਲੱਗਿਆ। ਥੈਂਕ ਯੂ ਸਰਦਾਰ ਕੁਲਦੀਪ ਸਿੰਘ ਧਾਲੀਵਾਲ। ਸਪੀਕਰ ਸਾਹਿਬ ਮੈਂ ਤੁਹਾਡੇ ਰਾਹੀਂ ਮੈਂ ਸਾਰੀ ਦੁਨੀਆ, ਸਾਰੇ ਪੰਜਾਬੀ ਇਸ ਸੈਸ਼ਨ ਨੂੰ ਵੇਖ ਰਹੇ, ਦੁਨੀਆ ਭਰ ਦੇ ਲੋਕ ਵੇਖ ਰਹੇ। ਸਾਹਮਣੇ ਬੈਠਾ ਪੰਜਾਬ ਦਾ ਪੁੱਤ, ਸਾਹਮਣੇ ਬੈਠਾ ਪੰਜਾਬ ਦਾ ਮੁੱਖ ਮੰਤਰੀ,
ਅੱਖਾਂ ਚ ਅੱਖ ਪਾ ਕੇ ਗੱਲ ਕਰ ਇਹ ਬਾਜਵਾ ਸਾਹਮਣੇ ਪਵੇ ਉਹ ਬੈਠਾ ਪੰਜਾਬ ਦਾ ਪੁੱਤ ਉਹ ਸਾਡਾ ਬੱਬਲ ਸ਼ੇਰ ਬੈਠਾ ਇਹ ਸਾਹਮਣੇ ਬੈਠ ਇਹ ਦੱਸਣ ਇਹਨਾਂ ਨੇ ਪੰਜ ਸਾਲ ਕੀ ਕੀਤਾ ਸਾਡਾ ਮੁੱਖ ਮੰਤਰੀ ਦੱਸਦਾ ਕਿ ਪੰਜਾਂ ਮਹੀਨਿਆਂ ਦੇ ਕੀ ਦਿੱਤਾ ਇਹ ਸਾਹਮਣੇ ਬੈਠ ਇੱਕ ਵਾਰ ਇਹ ਸਾਹਮਣੇ ਕਿਉਂ ਨਹੀਂ ਬੈਠਦੇ ਇਹਨਾਂ ਨੂੰ ਸਾਹਮਣੇ ਪਾਓ ਇੱਕ ਵਾਰ ਇਹ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਏਦਾਂ ਦੀ ਵਿਰੋਧੀ ਧਿਰ ਜਿਹੜੀ ਆਈ ਆ ਪਹਿਲੀ ਵਾਰ ਏਦਾਂ ਦਾ ਵਿਰੋਧੀ ਧਿਰ ਦਾ ਨੇਤਾ ਆਇਆ ਜਿਹਨੇ ਇਹਨਾਂ ਲੋਕਾਂ ਦਾ ਟਾਈਮ ਖਰਾਬ ਕਰਤਾ ਇਸ ਕਰਕੇ ਇਹਨਾਂ ਨੂੰ ਬਾਹਰ ਕੱਢੋ ਇਹਨਾਂ ਦੇ ਖਿਲਾਫ਼ ਕਾਰਵਾਈ ਕਰੋ ਜੇ ਇਹਨਾਂ ਦੀ ਹਿੰਮਤ ਉਹ ਬੈਠਾ ਸ਼ੇਰ ਉਹਦੇ ਸਾਹਮਣੇ ਅੱਖ ਚ ਅੱਖ ਪਾ ਕੇ ਗੱਲ ਕਰ ਉਹ ਬੈਠਾ ਭਗਵੰਤ ਮਾਨ ਕੱਲ ਕਹਿੰਦੇ ਸੀ ਸੀ ਐਮ ਜੀ ਉਹ ਬੈਠਾ ਇਹਨਾਂ ਦੇ ਸਾਹਮਣੇ ਕੱਲ ਗੱਲ ਹੁਣ ਪੰਜਾਬ ਦੇ ਮੁੱਦਿਆਂ ਤੇ ਕੀ ਕਰਦੀ ਇਹਨਾਂ ਨੇ ਥੈਂਕ ਯੂ ਸਰ ਧੰਨਵਾਦ ਜੀ ਮੈਂ ਬੈਠੋ ਕੋਈ ਜਿੰਦਾ ਬਿਲਕੁਲ ਗਲਤ ਗੱਲ ਇੱਥੇ ਡਿਸਿਪਲਿਨ ਬਣਾ ਕੇ ਰੱਖਿਆ ਜਾਵੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬ ਦੇ ਲੋਕਾਂ ਨੇ ਆਪਾਂ 117 ਨੂੰ ਇੱਥੇ ਆਪਦੇ ਦੁੱਖ ਦਰਦ ਦਾ ਹੱਲ ਕਰਨ ਲਈ ਭੇਜਿਆ ਇੱਥੇ ਪੂਰੇ ਦੋ ਦਿਨ 70-80 ਲੱਖ ਰੁਪਇਆ ਇੱਕ ਦਿਨ ਦਾ ਖਰਚ ਆਉਂਦਾ ਦੋ ਦਿਨ ਤੁਸੀਂ ਮੇਰੇ ਕੁਛ ਮਾਣਯੋਗ ਮੈਂਬਰਾਂ ਨੇ ਜਿਨ੍ਹਾਂ ਨੂੰ ਹੁਣ ਮੈਨੂੰ ਕਮੈਂਟ ਕਰਦਿਆਂ ਬੜਾ ਭਾਰੀ ਮੈਨੂੰ ਦੁੱਖ ਹੋ ਰਿਹਾ ਕਿ ਉਹ ਦੋ ਦਿਨ ਪੰਜਾਬ ਦੇ ਲੋਕਾਂ ਦੇ ਵੇਸਟ ਕਰ ਦਿੱਤੇ ਤੁਸੀਂ ਐਡੇ ਅਹਿਮ ਮੁੱਦੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੜੇ ਨੇ ਜਿਨ੍ਹਾਂ ਨੂੰ ਇੱਥੇ ਡਿਸਕਸ ਕੀਤਾ ਜਾਣਾ ਚਾਹੀਦਾ ਲੇਕਿਨ ਮਾਣਯੋਗ ਮੈਂਬਰ ਸਾਹਿਬਾਨ ਵਾਰ ਵਾਰ ਬੇਨਤੀ ਕਰਨ ਤੇ ਵੀ ਔਰ ਤੁਸੀਂ ਚੇਅਰ ਦੀ ਤੋਹੀਨ ਕਰਨ ਵੀ ਨਹੀਂ ਜਾਣਦੇ ਫਿਰ ਮੈਂ ਸਖਤ ਫੈਸਲੇ ਲਵਾਂਗਾ ਤੇ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਹੋਣਾ ਸੋਮਵਾਰ ਨੂੰ ਤਿਆਰੀ ਕਰਕੇ ਆਇਓ ਵੀ ਆਹ ਦੋ ਦਿਨ ਕਿਉਂ ਵੇਸਟ ਕੀਤੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਜਵਾਬ ਮੰਗਿਆ ਜਾਏਗਾ ਇਸ ਗੱਲ ਦਾ ਦੋ ਦਿਨ ਤੁਸੀਂ ਪੰਜਾਬ ਦੇ ਨੌਜਵਾਨਾਂ ਦੇ ਮੁਲਾਜ਼ਮਾਂ ਦੇ ਮਜ਼ਦੂਰਾਂ ਦੇ ਦਲਿਤਾਂ ਦੇ ਕਿਸਾਨਾਂ ਦੇ ਵੇਸਟ ਕੀਤੇ ਆ ਤੁਸੀਂ ਇਹ ਨਹੀਂ ਹੋਣੇ ਚਾਹੀਦੇ ਇੱਥੇ ਡਿਸਕਸ਼ਨ ਹੋਣੀ ਚਾਹੀਦੀ ਹੈ ਸੋ ਮੈਂ ਸਦਨ ਸੋਮਵਾਰ ਮਿਤੀ 3 ਅਕਤੂਬਰ 2022 ਨੂੰ 2 ਵਜੇ ਬਾਅਦ ਦੁਪਹਿਰ ਤੱਕ ਸਥਗਿਤ ਕਰਦਾ ਹਾਂ।